ਇੰਨਾ ਟੈਂਡਰ ਮਟਨ ਖਾਣ ਦਾ ਜੀ ਕਰਦਾ ਤੁਹਾਡਾ, ਉਹ ਵੀ ਚੰਡੀਗੜ੍ਹ ਰਹਿੰਦੇ ਹੋਏ। ਲੋਕੇਸ਼ਨ ਤਾਂ ਚਲੋ ਤੁਹਾਨੂੰ ਮੈਂ ਬਾਅਦ ਚ ਦੱਸਦਾ। ਬਾਕੀ ਇਹ ਇੰਨਾ ਕੁ ਜ਼ਿਆਦਾ ਡਿਲੀਸ਼ੀਅਸ ਸੀਗਾ ਨਾ ਯਾਰ ਮਟਨ। ਜੇ ਮਟਨ ਖਾਂਦੇ ਖਾਂਦੇ ਪੀਸ ਮੁੱਕ ਵੀ ਗਿਆ ਨਾ, ਆਪਾਂ ਨੂੰ ਤਰੀ ਵੀ ਬਹੁਤ ਸਿਰਾ ਹੈ, ਕਿਉਂਕਿ ਤਰੀ ਦੇ ਵਿੱਚ ਸਾਰਾ ਦਾ ਸਾਰਾ ਮਟਨ ਕੀਮਾ ਹੈ। ਤੇ ਇਹ ਦੁਕਾਨ ਹੈ ਜੀ ਸਾਡੇ ਬਿੱਲੇ ਵੀਰ ਦੀ, ਬਿੱਲਾ ਮਟਨ ਐਂਡ ਚਿਕਨ ਕਾਰਨਰ, ਉਹ ਵੀ ਅੰਮ੍ਰਿਤਸਰ ਵਾਲੇ। ਅੰਮ੍ਰਿਤਸਰ ਤੋਂ ਹੈ ਭਰਾ। ਤੈਨੂੰ ਮੈਂ ਕਿਹਾ ਸੀਗਾ ਨਾ, ਜਿੱਦਾਂ ਕੀਮਾ ਹੋਊਗਾ ਇਹਦੇ ਚ ਪੂਰਾ ਕੀਮਾ, ਦੇਖੋ ਕਿਵੇਂ ਮੈਸ਼ ਹੁੰਦਾ ਪਿਆ ਬਣਦੇ ਹੋਏ। ਬਾਕੀ ਜੀ ਮਟਨ ਤਾਂ ਮਟਨ, ਰੋਟੀਆਂ ਹੀ ਇੰਨੀਆਂ ਸੌਫਟ, ਪੋਲੀਆਂ ਪੋਲੀਆਂ, ਇੰਨੀਆਂ ਸਵਾਦ। ਬਾਕੀ ਇਹਦੀ ਜਿਹੜੀ ਲੋਕੇਸ਼ਨ ਹੈ ਨਾ, ਜਿਹੜੀ ਉਹ ਇੰਨੀ ਛੇਤੀ ਦੱਸੀ ਨਹੀਂ ਜਾਣੀ, ਤੁਸੀਂ ਥੱਲੇ ਪੜ੍ਹ ਲਓ। ਚੰਡੀਗੜ੍ਹ 38 ਸੈਕਟਰ ਦੇ ਵਿੱਚ।